हाँ जी, सत श्रीकाल मित्रों, की हाल चाल है। तो वेलकम आ जी ता अज्ज दी नवीं वीडियो लैके आप हाजिर हो गए बहुत घेंट वाली। तो पहला की तरह ऑटोलैंड तो अज आप लैके आए जी फार्म ट्रैक 6055 तो बहुत ही सोहना तैयार होया हो। बाकी शाम का व्यू आप लैके आए, लाइटिंग जी बहुत घेंट होने वाली है। तो भरा हुणी भी अपने नाल आ जिन्होंने ट्रैक्टर तैयार करवाया, रिव्यू भी लवेंगे कि ट्रैक्टर तुहानूं किहो जिहा लगा, जिहो जिहा क्या सी उहो जी चीज़ मिली है ज नहीं। तो बाकी कमल भाजी हुणी कित्थों आए ने? ये वीरे भाजी हुणी पटियाले तो आए। ठीक, पटियाले तो। हाँ जी, ठीक है जी। तो मतलब जिन्ना भी मॉडिफाई किया टायर वगैरह वो भी सारा अपने को ही हो, प्लेटफॉर्म वगैरह सारा आप तुम दिखावे। तो लास्ट में भरा हुणा दा रिव्यू भी जरूर लवेंगे। तो बाकी भाजी एक बार उदा दस दौ भी कितना घेंट लगी चीज़। ठीक है। तो बाकी हम आप डिटेल जी शेयर करते हैं तेरे की मॉडिफिकेशन हुई है तो की कॉस्ट पई आ, तो बाकी की गलबात जी भरा बस लास्ट करते हैं। तो कमल भाजी सब तो पहला जी घेंट चीज़ मैनू ये लगी ना वेट जो मूहे लगा हुआ, क्या ही बात है ना, क्योंकि डिफरेंट ही करता नाले डिजाइन जोड़ा पाया वो बहुत घेंट लगता पाया। ये बारे दसो कि वजन है यदा, तो मतलब आइडिया भी हरेक बार अलग ही होंगे जी, आप पेटी बनानी हो भी अपना आइडिया जो अलग हों ना, तो ऐल के आप फ्रंट साइड का भी घेंट चीज़ करती पहला तो ये बारे दसो। ये भाजी उन्होंने दिखाया था भी अभी इदा का कुछ करना चाहते, पहला बंपर लाना सगा। ठीक है। फिर टायर चेंज हो गए भी इन्हें लुक 4x4 दीती भाजी। ठीक है। फिर 4x4 तुम्हें पता बंपर सोहना नहीं लगता, वीर कहते बेट पाओ, फिर बेटा का भाजी नवी कार्ड कट लो, नहीं तो सैंपल सोहने नहीं देगी नहीं है भाजी, इन्होंने लोहे दे। ठीक है। हाँ जी, वजन किन्ना होगा मतलब हूँ इस टाइम उसे? 4.5 क्विंटल तो उपर है। 4.5 क्विंटल तो उपर। तो उदा भी ट्रैक्टर मैं चला के देखा नज़ारा पूरा, उत्ते बह के जहाज वाली फीलिंग आती, प्लेटफॉर्म लगा बड़ा ही घंट लगता उत्ते बह के चला। तो बाकी कमल भाई थले वाली साइड लगी 42 इंच वाली बार। हाँ जी, हाँ जी। तो जो हेडलाइटा चेंज की उन्होंने बारे थोड़ा जहा दौ देख लो जी, घेंट वाली है, लेटेस्ट मॉडल है जी। ठीक है। तो बिच प्रोजेक्टर आ हाई लो है ना? हाँ जी, हाँ जी। ठीक है। तो किन्ने का सैट मतलब हैगा, क्योंकि घेंट ही चीज़ आप नवा ही सैट कोई ना कोई लेके आने, 11,000 क्या बात है, रेट भी उन्ना ही घेंट आ जिनी मतलब चीज़ वधिया आ। तो उदू थले लगी है जी बार 42 इंच वाली फुल सैज, तो लाइटिंग चेक करो घेंट आ काम पूरा। तो कमल भाजी जेडे टायर आप जी यूज़ किए आ कुछ अलग चीज़ आ है ना, तो इन्हें बारे जरूर दसो। एक तो रेडियल पाए हुए आप। हाँ जी, भाजी उन्होंने चॉइस सी जी, भाजी उन्होंने मतलब मिथ्या से इन्होंने भी इदा के बनाना है ट्रैक्टर। ठीक है। इन्हों भी पुछ लो जी, इन्हों की चॉइस है भाई भी। ठीक है भाई, पहला देखे से या मतलब भी किदा? मोहरे उच्चा हो गया नीवा हो गया, बिलकुल बहुत सोहनी लुक आई। बाकी दोनों साइडां जो ट्रेन होर्न भी लगे हुए, इधरली साइड ते भी दे सकते। ठीक है जी। तो हुण गल करते एयर क्लीनर की, यह क्या कार नवी कढ़ती मतलब ये घेंट ही लगता लगा हुआ। कमल भाजी एटम नवी चलाइया सारिया है ना जिन किया मतलब लगी वीर भी आया पटियाले तो ट्रैक्टर नहीं मंडी के घर चो ट्रैक्टर आया भाई एक चेहरे मतलब कुछ अलग बना के देना चाहते ही तो अलग बना के दिता भी पूरा घेंट भी बनिया कम। तो बाकी ऐ हुंदा यार जे मतलब कस्टमर खुश होवे तो फिर ही काम करन दा भी मजा फिर ही आउंदा है ना। तो बाकी ये भी तुसीं देख सकदे आ, तो ये नाल दी नाल थले रबड़ भी लगी, ये नहीं कि मतलब कल नूं एयर क्लीनर हिले तो रगड़ हो के खराब होवे, तो इदां दी कोई प्रॉब्लम नहीं ये विच भी आऊगी। तो नाल दी नाल एग्जॉस्ट की गलबात करते हैं, करो चैक ये भी डिजाइन। ये भाजी हुण उहदा भाई सरनेम लिखिया गया लॉट। ठीक है जी, ठीक है जी, करो चैक डिजाइन। ते उपर वाली साइड ते की आपां इहनूं कह दिंदे जिद्दां पुराने ट्रैक्टरां दे आउंदी चिड़ी आउंदी, इह मतलब अंकल जी हुणां ने कहा सीगा वी चिड़िया सलांसर बनाउणा। ठीक है जी। हाँ जी। ते आपां स्टार्टिंग करके तुहानूं ट्रैक्टर दा साउंड भी जरूर सुणा देवांगे। ठीक है। ते बाकी फ्लोर लाइटिंग काफ़ी लगी हुई है, तो बैटरी बॉक्स जिहड़ा इधरली साइड ते कर दिता गया इहदा, ते कर चेक क्रोम दे विच ही आ फार्म ट्रैक दा ओरिजिनल जिहड़ा हुंदा आ। ते कमल भाजी प्लेटफॉर्म दी हुण गल करदे, काफ़ी हैवी बणिया होया है ना, बहुत घेंट वाला, ਇਹ ਨਹੀਂ ਕਿ ਮਤਲਬ ਵੀ ਬੈਸ਼ ਜਵੇ ਜਾਂ ਕੁਝ ਹੋ ਜਵੇ, ਬੜਾ ਹੀ ਘੈਂਟ ਹੈਵੀ ਬਣਿਆ ਹੋਇਆ ਪ੍ਰੋਪਰ ਨਾ, ਸਪੋਰਟਾਂ ਜਿਹਾ ਘਰ ਲਵਾ ਦੇ ਲਓ ਥੱਲੇ, ਮਤਲਬ ਯਾਰ ਕੰਮ ਜਿੰਨਾ ਵੀ ਮਿਲੂਗਾ ਨਾ ਘੈਂਟ ਹੀ ਮਿਲੂਗਾ। ਤੇ ਕਮਲ ਭਾਜੀ ਮੈਂ ਇਹ ਵੀ ਪੁੱਛਣਾ ਵੀ ਰੰਗ ਰੁੰਗ ਦਾ ਵੀ ਸਾਰਾ ਹੀ ਕੰਮ ਹੋਇਆ ਨਾ? ਹਾਂਜੀ ਹਾਂਜੀ ਭਾਜੀ, ਪ੍ਰੋਪਰ ਹੈ ਨਾ? ਹਾਂਜੀ, ਸ਼ੋਅ ਦਾ ਰੰਗ ਹੋਇਆ ਹੈ ਭਾਜੀ, ਮਰਗਾੜ ਰੰਗ ਹੋਇਆ, ਰਿਮ ਰੰਗ ਹੋਇਆ, ਰਿਮ ਵੀ ਹੋਏ ਹੋਇਆ, ਤੇ ਪੂਰੀ ਆਪਾਂ ਲਾਸਟ ਵਿੱਚ ਕੋਸਟ ਜਿਹੜੀ ਉਹਦਾ ਟਰੈਕਟਰ ਸਾਰਾ ਓਰੀਜਨਲ ਹੈ ਭਾਜੀ। ਠੀਕ ਆ। ਹਾਂਜੀ, ਉਦਾਂ ਮਤਲਬ ਕੋਈ ਛੇੜਖਾਨੀ ਨਹੀਂ ਕੀਤੀ, ਇੱਕ ਵਾਰੀ ਇਦਾਂ ਆ ਵੀ ਜੇ ਹੁਣ ਆਪਾਂ ਮੋਡੀਫਿਕੇਸ਼ਨ ਭਾਜੀ ਨੇ ਵੀ ਕਰਵਾਉਣੀ ਸੀਗੀ, ਸੋ ਇੱਕ ਵਾਰੀ ਹੁਣ ਨਵਾਂ ਬਣ ਗਿਆ ਬਿਲਕੁਲ, ਪ੍ਰੋਪਰ ਨਵੀਂ ਚੀਜ਼ ਬਣ ਗਈ ਆ। ਬਾਕੀ ਜਿਹੜਾ ਕੰਮ ਵੀ ਭਾਜੀ ਨੇ ਕੀਤਾ ਨਾ ਕੋਈ ਐਸਟੀਮੇਟ ਆ, ਬਿਲਕੁਲ ਓਰੀਜਨਲ ਆ, ਕੋਈ ਐਵੇਂ ਨਹੀਂ ਹੈਗਾ ਵੀ
जवाब दे सकदा तलवार ਤੇ ਨਾਲ ਦੇ ਨਾਲ ਕ੍ਰੋਮ ਦੇ ਵਿੱਚ ਜਿਹੜਾ ਸ਼ੀਸ਼ੇ ਲਈ ਬਣੀ ਹੋਈ ਪਲੇਸਮੈਂਟ AK-47 ਠੀਕ ਹੈ ਜੀ ਤੇ ਨਿੱਕੀਆਂ ਲਾਈਟਾਂ ਜਿਹੜੀਆਂ ਇਹ ਬਹੁਤ ਇਹਨਾਂ ਦੀ ਲਾਈਟ ਵੀ ਬਹੁਤ ਘੈਂਟ ਆ ਤੇ ਇਹਦੇ ਵਿੱਚ ਯੈਲੋ ਤੇ ਵਾਈਟ ਦੋਨੇ ਸਾਈਡਾਂ ਤੇ ਇੱਕ ਇੱਕ ਦੀ ਆਪਾਂ ਪਲੇਸਮੈਂਟ ਇਹਦੀ ਕੀਤੀ ਹੋਈ ਆ ਠੀਕ ਹੈ ਜੀ ਤੇ ਦੋ ਸ਼ੇਡ ਹੁੰਦੇ ਇਹਦੇ ਵਿੱਚ ਤੇ ਲਾਈਟ ਵੀ ਇਹਨਾਂ ਦੀ ਬਹੁਤ ਜ਼ਿਆਦੀ ਆ ਤੇ ਬਾਕੀ ਜਿਹੜਾ ਪਲੇਟਫਾਰਮ ਦੇ ਫਰੰਟ ਸਾਈਡ ਤੇ ਆਪਾਂ ਜਿਹਨੂੰ ਹੀਟ ਗਾਰਡ ਵੀ ਕਹਿ ਦਿੰਨੇ ਆ ਤੇ ਉਹਦੇ ਵਿੱਚ ਵੀ ਡਿਜ਼ਾਈਨ ਆ ਤੁਸੀਂ ਚੈੱਕ ਕਰੋ ਤੇ ਸਾਰੇ ਟਰੈਕਟਰ ਨੂੰ ਜਿੰਨਾ ਵੀ ਅਸੈਸਰੀ ਦਾ ਡਿਜ਼ਾਈਨ ਲੱਗਾ ਆ ਇੱਕ ਹਨੀਕੋਪ ਆਇਨੋ ਆਪਾਂ ਹਨੀਕੋਪ ਕਹਿੰਦੇ ਆ ਡਿਜ਼ਾਈਨ ਨੂੰ ਠੀਕ ਹੈ ਭਾਜੀ ਮਧੂਮੱਖੀ ਦਾ ਜਿਹੜਾ ਹੁੰਦਾ ਹੋ ਨਾ ਹਨੀਕੋਪ ਹਾਂਜੀ ਹਾਂਜੀ ਇਹ ਵੀ ਹਨੀਕੋਪ ਆ ਤੇ ਇੱਥੇ ਵੀ ਭਾਜੀ ਹਨੀਕੋਪ ਆ ਤੇ ਬੈਕ ਸਾਈਡ ਤੇ ਵੀ ਆਪਾਂ ਦਿਖਾਉਂਦੇ ਆ ਲੈ ਬਾਕਸ ਦੇ ਉੱਪਰ ਵੀ ਤੇ ਬਾਕੀ ਯਾਰ ਕਸਟਮਰ ਦਾ ਰਿਵਿਊ ਭਾਈ ਦਾ ਰਿਵਿਊ ਤੁਹਾਡੇ ਸਾਹਮਣੇ ਆ ਨਾ ਆਪਾਂ ਪਹਿਲਾਂ ਵੀ ਇਹ ਚੀਜ਼ ਦੱਸੀ ਦੀ ਆ ਵੀ ਲੋਕ ਕਹਿ ਦਿੰਦੇ ਆ ਕਿ ਪੈਸੇ ਜ਼ਿਆਦੇ ਆ ਪਰ ਲੋਕ ਕੁਆਲਿਟੀ ਨਹੀਂ ਦੇਖਦੇ ਜਿਹੜੀ ਮੇਨ ਚੱਕਰ ਆ ਜਿਹੜਾ ਭਾਈ ਟੇਸਟ ਆ ਟੇਸਟ ਆ ਹਾਂ ਕੁਝ ਬਾਕੀ ਜੋ ਕੁਆਲਿਟੀ ਹੁੰਦੀ ਆ ਤਾਂ ਬੰਦੇ ਨੂੰ ਦੇਖ ਕੇ ਪਤਾ ਲੱਗ ਜਾਂਦੀ ਹੈ ਨਾ ਤੇ ਰੰਗ ਵਗੈਰਾ ਓਕੇ ਲੱਗਾ ਭਾਜੀ ਪੂਰਾ ਹਾਂਜੀ ਭਾਈ ਜਮਾ ਹੀ ਮੈਂ ਕਿਹਾ ਓਕੇ ਹੀ ਆ ਠੀਕ ਹੈ ਠੀਕ ਆ ਤੇ ਬਾਕੀ ਪਲੇਟਫਾਰਮ ਦੇ ਉੱਪਰ ਜਿਹੜਾ ਕਵਰ ਲੱਗਾ ਹੋਇਆ ਠੀਕ ਆ ਤੇ ਆ ਚੀਜ਼ ਭਾਜੀ ਓਰੀਜਨਲ ਹੈ ਟਰੈਕਟਰ ਦੀ ਓਕੇ ਆ ਹੈ ਇੰਨਾ ਹਿੱਸਾ ਠੀਕ ਆ ਇਹ ਓਰੀਜਨਲ ਆ ਠੀਕ ਆ ਭਾਜੀ ਆ ਚੀਜ਼ ਭਾਜੀ ਪੇਂਟ ਕੀਤੀ ਆ ਉਹਨੇ ਤੁਸੀਂ ਦੇਖ ਲਓ ਭਾਜੀ ਫਰਕ ਕੋਈ ਨਹੀਂਗਾ ਬਾਕੀ ਸਹੀ ਗੱਲ ਆ ਤੇ ਬਾਕੀ ਬੈਕ ਸਾਈਡ ਵਾਲੀਆਂ ਲਾਈਟਾਂ ਵਗੈਰਾ ਜਿਹੜੀਆਂ ਫਾਰਮ ਟਰੈਕ ਵਾਲੀਆਂ ਜੋ ਓਰੀਜਨਲ ਆਉਂਦੀਆਂ ਆ ਠੀਕ ਆ ਜੀ ਤੇ ਕੁੰਡੇ ਜਿਹੜੇ ਲੱਗੇ ਹੋਏ ਬਹੁਤ ਵਧੀਆ ਸਿੰਪਲ ਲੱਗੇ ਮੈਨੂੰ ਇੱਕ ਚੀਜ਼ ਵਧੀਆ ਲੱਗੀ ਨਹੀਂ ਤਾਂ ਮਤਲਬ ਆਪਣੇ ਜਿਆਦਾ ਕਟਿੰਗ ਵਾਲੇ ਲਵਾਉਂਦੇ ਉਹ ਨਾ ਸਹੀ ਨਹੀਂ ਲੱਗਦੇ ਮਤਲਬ ਮੇਰੇ ਹਿਸਾਬ ਨਾਲ ਹੱਥ ਵੱਢਦਾ ਹਾਂ ਤੇ ਆ ਵਧੀਆ ਚੀਜ਼ ਆ ਸਿੰਪਲ ਚੀਜ਼ ਲੱਗੀ ਹੋਈ ਆ ਤੇ ਉਸ ਦੇ ਨਾਲ ਨਾਲ ਹੀ ਜਿਹੜੇ ਉੱਪਰ ਵਾਲੀ ਚੀਜ਼ ਇਹ ਤਾਂ ਆਪਾਂ ਹਰੇਕ ਚੀਜ਼ ਦਿਖਾਈ ਦੇ ਕੇ ਮਤਲਬ ਘੈਂਟ ਹੀ ਚੀਜ਼ ਇਹ ਤੇ ਬਲੂ ਕਲਰ ਦਾ ਠੀਕ ਹੈ ਭਾਜੀ ਇਹ ਵੀ ਸੀਗਾ ਇਹਦੇ ਮੁਰਗਾੜ ਨਾਲ ਬਾਹਲੀ ਬੁਰੀ ਹਾਲਤ ਸੀ ਮੈਂ ਜਦੋਂ ਆਇਆ ਭਾਜੀ ਨੂੰ ਕਿਹਾ ਮੈਂ ਕਿਹਾ ਭਾਜੀ ਨਵੇਂ ਲਾਉਣੇ ਆ ਠੀਕ ਹੈ ਭਾਜੀ ਨੇ ਮੈਨੂੰ ਚਲੋ ਹਰੇਕ ਬੰਦਾ ਆਪਦਾ ਉਹ ਕਰਦਾ ਭਾਜੀ ਮੈਨੂੰ ਕਹਿੰਦੇ ਭਾਜੀ ਕਿਉਂ ਪੈਸੇ ਖਰਾਬ ਕਰਦੇ ਹਾਂ ਤੇ ਹੁਣ ਤੁਸੀਂ ਦੇਖ ਲਓ ਇਹਨਾਂ ਨੂੰ ਕੋਈ ਕਹਿ ਨਹੀਂ ਸਕਦਾ ਬਾਕੀ ਮੈਂ ਅੰਦਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦਾ ਦੇਖ ਲਓ ਵੀ ਐਨ ਪ੍ਰੋਪਰ ਮਤਲਬ ਟੌਪ ਦਾ ਕੰਮ ਕੀਤਾ ਹੋਇਆ ਆ ਜਾਣਾ ਟਿੜ ਗਏ ਸੀ ਪਾਟ ਲਿਪਕੇ ਸੀ ਭਾਜੀ ਪਾਟ ਗਏ ਸੀ ਠੀਕ ਆ ਤੇ ਹੁਣ ਬਿਲਕੁਲ ਜੱਜਮੈਂਟ ਨਹੀਂ ਠੀਕ ਆ ਦਾਵਾ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਕੋਈ ਕਵੇ ਨਾ ਭਰਾ ਆਪਾਂ ਨੂੰ ਮੁੜ ਕੇ ਦੇਖ ਲਓ ਵੀ ਨਵੇਂ ਨਹੀਂ ਪਾਏ ਹੋਏ ਪਰ ਨਵੇਂ ਆ ਬਿਲਕੁਲ ਬ੍ਰੈਂਡ ਨਿਊ ਕਰਤਾ ਕੰਮ ਪੂਰਾ ਟੌਪ ਦਾ ਠੀਕ ਆ ਜੀ ਸਾਰੇ ਕੰਪਨੀ ਦੇ ਭਾਈ ਸਟicker ਆ ਕਰੋ ਚੈੱਕ ਏ ਟੂ ਜ਼ੈਡ ਹੈ ਨਾ ਭਾਈ ਠੀਕ ਆ ਜੀ ਫਰੰਟ ਵਾਲੇ ਵੀ ਦਿਖਾ ਦਿੰਨੇ ਆਪਾਂ ਤੁਹਾਨੂੰ ਤੇ ਜਿਹੜੇ ਭਾਜੀ ਮਗਰਲੇ ਟਾਇਰ ਆ ਅਲਾਈਅੰਸ ਅਲਾਈਅੰਸ 16 ਦੇ ਹਨਾ 16 ਦੇ ਤੇ ਰਿਮ ਪੇਂਟ ਕੀਤੇ ਪਹਿਲੇ ਵਾਲੇ ਓਰੀਜਨਲ ਹਨਾ ਹਾਂਜੀ ਹਾਂਜੀ ਤੇ ਕੀ ਮਤਲਬ ਟਾਇਰਾਂ ਦੀ ਕੀ ਕੋਸਟ ਹੈ ਜਿੱਦਾਂ ਹੈਗੀ 16 ਨੰਬਰ ਦੀ ਇਹਨਾਂ ਦੀ ਭਾਜੀ ਚਾਰੇ ਕਿੰਨੇ ਆ ਇਹਦੇ ਰਿਮ ਪਾ ਕੇ ਤੇ ਬਾਕੀ ਯਾਰ ਟਰੈਕਟਰ ਚਲਾ ਕੇ ਨਜ਼ਾਰਾ ਆ ਗਿਆ ਬਹੁਤ ਘੈਂਟ ਲੱਗਦਾ ਪਿਆ ਪਲੇਟਫਾਰਮ ਦਾ ਕਰਕੇ ਤੇ ਹੁਣ ਭਾਜੀ ਗੱਲ ਕਰਦੇ ਆ ਸਿਸਟਮ ਤੇ ਰੂਫ ਜਿਹੜਾ ਆਪਾਂ ਐਲਕੀ ਤਿਆਰ ਕੀਤਾ ਪਾਰਟੀਸ਼ਨ ਦੇ ਵਿੱਚ ਤਿਆਰ ਕੀਤਾ ਮਤਲਬ ਕੁਝ ਡਿਫਰੈਂਟ ਕੰਮ ਕੀਤਾ ਪਹਿਲਾਂ ਦੇ ਨਾਲੋਂ ਹਾਂ ਹਾਂਜੀ ਹਾਂਜੀ ਸੋ ਮਤਲਬ ਅੱਗੇ ਆਪਾਂ ਇਦਾਂ ਕਰਦੇ ਸੀਗੇ ਫੈਵਰ ਉੱਤੇ ਰੱਖ ਦਿੰਦੇ ਸੀ ਤੇ ਥੱਲੇ ਵਾਲੀ ਪਾਰਟੀਸ਼ਨ ਇੱਕ ਹੁੰਦੀ ਸੀ ਹਾਂਜੀ ਪਰ ਜਿਹੜਾ ਐਲਕੀ ਆਪਾਂ ਕੰਮ ਕਰਤਾ ਉਹ ਡਿਫਰੈਂਟ ਕਰਤਾ ਪਹਿਲਾਂ ਨਾਲੋਂ ਕਾਫੀ ਹੈ ਨਾ ਮੈਂ ਤੁਹਾਨੂੰ ਉੱਪਰ ਜਾ ਕੇ ਵੀ ਦਿਖਾ ਦਿੰਨਾ ਇਹਦਾ ਵੀ ਮਤਲਬ ਕੋਈ ਰੂਫ ਦਾ ਨੁਕਸਾਨ ਨਹੀਂ ਆਪਾਂ ਕੀਤਾ ਕੋਈ ਬੱਟ ਟੁੱਕ ਨਹੀਂ ਕੀਤੀ ਇਹ ਇਦਾਂ ਹੀ ਰੂਫ ਆਉਂਦੀ ਹੈ ਭਾਜੀ ਇਹ ਠੀਕ ਹੈ ਇਹ ਤੇ ਆਹ ਐਵਟਾਰ ਦੇ ਆਪਾਂ ਟਵਿੱਟਰ ਲਾ ਤੇ ਬੁਲਟ ਓਕੇ ਉਹ ਸੈਂਟਰ ਸਕਰੀਨ ਹੈ ਜੀ ਠੀਕ ਹੈ ਆ ਭਾਜੀ ਹੁਣਾਂ ਨੇ ਨਾਨਾ ਜੀ ਦੀ ਫੋਟੋ ਹੈ ਜੀ ਠੀਕ ਹੈ ਜੀ ਰਜਿੰਦਰ ਸਿੰਘ ਤੇ ਮਤਲਬ ਇਹਦੇ ਵਿੱਚ ਇਹ ਚੱਕਰ ਆ ਵੀ ਉਦਾਂ ਮਤਲਬ ਇਹਨੂੰ ਕਟਿੰਗ ਕਰ ਦਿੰਦੇ ਆ ਜਾਂ ਫੈਵਰ ਨਵੀਂ ਲਾ ਦਿੰਦੇ ਆ ਹਾਂਜੀ ਫੇਰ ਭਾਜੀ ਉਹਦੇ ਨਾਲ ਜਾਨ ਮੁੱਕ ਜਾਂਦੀ ਜਾਨ ਮੁੱਕ ਜਾਂਦੀ ਆ ਹਾਂਜੀ ਅਸੀਂ ਆਪਾਂ ਨਿਊ ਹੋਲਡ ਦੀ ਫਾਈਬਰ ਤਿਆਰ ਕਰੀਦੀ ਉਹ ਵੀ ਕਟਿੰਗ ਨਹੀਂ ਕਰੀਦੀ ਭਾਜੀ ਠੀਕ ਹੈ ਓਰੀਜਨਲ ਚੀਜ਼ ਓਰੀਜਨਲ ਹੀ ਰੱਖੀਦੀ ਕੱਲ ਨੂੰ ਜੇ ਇਨ ਕੇਸ ਆਪਾਂ ਨੂੰ ਚੇਂਜ ਕਰਨੀ ਪੈ ਜਾਵੇ ਬਦਲਣੀ ਪੈ ਜਾਵੇ ਚੀਜ਼ ਖਰਾਬ ਨਹੀਂ ਖਰਾਬ ਨਹੀਂ ਹੁੰਦੀ ਸਹੀ ਗੱਲ ਹੈ ਭਾਜੀ ਤੇ ਬਾਕੀ ਰੂਫ ਤੇ ਚੈੱਕ ਕਰ ਸਕਦੇ ਆ ਬਹੁਤ ਘੈਂਟ ਵਾਲੀ ਸਕਰੀਨ ਲੱਗੀ ਹੋਈ ਬੈਕ ਕੈਮਰੇ ਦੇ ਲਈ ਉਹਦੀ ਮੈਂ ਪਲੇਸਮੈਂਟ ਜਿਹੜੀ ਬੈਕ ਸਾਈਡ ਤੇ ਦਿਖਾ ਦੂੰਗਾ ਤੇ ਹੁਣ ਗੱਲ ਕਰਦੇ ਭਾਜੀ ਸਿਸਟਮ ਦੀ ਤੇ ਆਪਾਂ ਇਹਦੇ ਵਿੱਚ ਲਾਈਆਂ ਮਿੱਡਾਂ ਹਾਂਜੀ ਕਿਉਂਕਿ ਜੇ ਆਪਾਂ ਘੈਂਟ ਸਬੂ ਫਿਰ ਯੂਜ਼ ਕਰਨਾ ਤਾਂ ਫਿਰ ਮਿੱਡ ਆਪਾਂ ਨੂੰ ਯੂਜ਼ ਕਰਨਾ ਹਾਂਜੀ ਇਹਦੇ ਵਿੱਚ ਸਾਰੀ ਬ੍ਰਾਂਡ ਹੀ ਯੂਜ਼ ਕੀਤਾ DSN80 ਠੀਕ ਹੈ ਜੀ ਤੇ ਡੈਫ ਬੋਨਸ ਦੇ ਸਬੂ ਫਰ ਸਬੂ ਫਰ ਤੇ ਕਿੰਨੇ RMS ਵਾਲਾ ਆਪਾਂ ਇਹ ਯੂਜ਼ ਕੀਤਾ ਸਬੂ ਫਰ ਇਹਦੇ ਵਿੱਚ ਭਾਜੀ ਇਹ ਬੂਫਰ ਹੈਗਾ ਆ 550 ਵਾਟ RMS ਠੀਕ ਹੈ
ਤੇ ਬਾਕੀ ਯਾਰ ਲਾਈਟਿੰਗ ਦੀ ਕੰਬੀਨੇਸ਼ਨ ਤੁਸੀਂ ਆਪ ਦੇਖ ਲਓ ਵੀ ਕਿੰਨਾ ਘੈਂਟ ਲੱਗਦਾ ਪਿਆ ਹੈ ਨਾ ਤੇ ਬੈਕ ਸਾਈਡ ਤੋਂ ਵੀ ਆਪਾਂ ਪੇਟੀ ਤੁਹਾਨੂੰ ਜਿਹੜੀ ਚੈੱਕ ਕਰਵਾ ਦਿੰਦੇ ਹਾਂ ਤੇ ਫਰੰਟ ਸਾਈਡ ਤੇ ਜਿਹੜੀ ਡਿਸਪਲੇ ਲੱਗੀ ਮਲਟੀ ਕਲਰ ਵਾਲੀ ਲੱਗੀ ਹੋਈ ਆ ਤੇ ਸਾਈਜ਼ ਵੀ ਪਹਿਲਾਂ ਨਾਲੋਂ ਕਾਫੀ ਆਪਾਂ ਇਹਦੇ ਵਿੱਚ ਵੱਡਾ ਯੂਜ਼ ਕੀਤਾ ਕਿਉਂਕਿ ਰੂਫ ਵੱਡੀ ਆ ਰੂਫ ਵੱਡੀ ਆ ਸੋ ਮਤਲਬ ਇਹਨੂੰ ਜਚਣੀ ਵੀ ਇਹ ਚੀਜ਼ ਹੀ ਸੀਗੀ ਤੇ ਉੱਪਰਲੀ ਸਾਈਡ ਤੇ ਹਮਰ ਲਾਈਟ ਲੱਗੀਆਂ ਹੋਈਆਂ ਠੀਕ ਹੈ ਜੀ ਹੁਣ ਆਪਾਂ ਚੱਲਦੇ ਬੈਕ ਸਾਈਡ ਤੇ ਕਮਲ ਭਾਜੀ ਜਿੱਦਾਂ ਮੋਨੋ ਤੇ ਐਂਪ ਆਪਾਂ ਕਿਹੜਾ ਫਿਰ ਯੂਜ਼ ਕੀਤਾ ਜਿੱਦਾਂ ਇਹਦੇ ਲਈ ਇਹ ਡੈਫ ਬੋਨਸ ਦਾ ਹੀ ਭਾਈ ਡੈਫ ਬੋਨਸ ਦਾ ਹੀ ਆ ਠੀਕ ਆ ਤੇ ਬੈਕ ਸਾਈਡ ਤੇ ਮੂਸਾ ਜੱਟ ਤੇ ਲੈਜੈਂਡ ਭਰਾ ਆਪਣਾ ਤੇ ਥੱਲੇ ਭਾਜੀ ਦੀ ਬੈਚਿੰਗ ਤੇ ਬਾਕੀ ਨੰਬਰ ਤੇ ਇੰਸਟਾਗ੍ਰਾਮ ਦਾ ਪੇਜ ਜਿਹੜਾ ਤੁਹਾਨੂੰ ਸਕਰੀਨ ਤੇ ਮਿਲ ਜੂਗਾ ਕੋਈ ਵੀ ਡਿਟੇਲ ਲੈਣੀ ਹੋਵੇ ਤੇ ਭਾਜੀ ਦੇ ਕੋਲੋਂ ਲੈ ਸਕਦੇ ਆ ਡਿਟੇਲ ਕੋਈ ਵੀ ਇਹੋ ਜਿਹੀ ਹੋਵੇ ਐਨੀ ਟਾਈਮ ਕਾਲ ਕਰ ਸਕਦੇ ਆ ਠੀਕ ਆ ਤੇ ਬਾਕੀ ਉਮੀਦ ਕਰਦਾ ਕਿ ਤੁਹਾਨੂੰ ਟ੍ਰੈਕਟਰ ਘੈਂਟ ਲੱਗਾ ਹੋਊਗਾ ਆ ਵੀ ਤੇ ਜਿਹੜੀ ਹਾਂ ਇਹ ਚੀਜ਼ ਮੈਂ ਮਿਸ ਕਰਦੇ ਲੱਗਾ ਸੀ ਜਿਹੜੀ ਮੇਨ ਚੀਜ਼ ਹੁਣ ਮੈਂ ਤੁਹਾਨੂੰ ਨੇੜਿਓਂ ਦੀ ਦਿਖਾਉਣਾ ਵੀ ਜਿਹੜਾ ਡਿਜ਼ਾਈਨ ਆਪਾਂ ਇੱਥੇ ਪਾਇਆ ਹੈ ਨਾ ਇਹ ਨਵੀਂ ਕਾਢ ਕੱਢਤੀ ਆ ਠੀਕ ਹੈ ਜੀ ਕਰੋ ਚੈੱਕ ਆਹ ਤਾਂ ਆਪਾਂ ਸਿੱਧੂ ਬਾਈ ਵਾਲੇ ਟਰੈਕਟਰ ਤੇ ਵੀ ਕੀਤਾ ਸੀ ਜਿਹੜਾ ਥੱਲੇ ਵਾਲੀ ਚੀਜ਼ ਆ ਇਹਨੂੰ ਚੈੱਕ ਕਰੋ ਇੱਕ ਵਾਰੀ ਨਾ ਤਾਂ ਇਹ ਪੇਪਰ ਲੱਗਾ ਹੋਇਆ ਹੈ ਨਾ ਤੇ ਕਮਲ ਭਾਜੀ ਇਹਦੇ ਬਾਰੇ ਦੱਸ ਵੀ ਇਹ ਚੀਜ਼ ਕੀ ਕੀਤੀ ਆ ਵਾ ਮੈਂ ਪਹਿਲਾਂ ਵੀ ਮੈਂ ਕੱਲ੍ਹ ਵੀ ਜਦੋਂ ਆਇਆ ਸੀਗਾ ਤੇ ਮੈਂ ਉਦੋਂ ਵੀ ਭਾਈ ਨੂੰ ਪੁੱਛਿਆ ਸੀ ਵੀ ਇਹਦੇ ਬਾਰੇ ਦੱਸ ਕੀ ਚੀਜ਼ ਕੀਤੀ ਆ ਇਹਦੇ ਉੱਪਰ ਇਹ ਕੁਛ ਨਹੀਂ ਭਾਜੀ ਇਹ ਨਾ ਡੀਕੋ ਪੇਂਟ ਪੋਲਿਸ਼ ਹੋਇਆ ਆ ਭਾਜੀ ਇਹ ਠੀਕ ਆ ਇਹਨੂੰ ਜਿੱਦਾਂ ਧੁੱਪ ਨਾ ਮੀਂਹ ਨਾਲ ਗਿਰਣ ਗਿੱਲਾ ਨਾ ਕੋਈ ਅਸਰ ਨਹੀਂ ਜਿੱਦਾਂ ਅਸਰ ਨਹੀਂ ਠੀਕ ਆ ਤੇ ਮਤਲਬ ਚੀਜ਼ ਲੱਗਦੀ ਵੀ ਸੋਹਣੀ ਆ ਤਾਂ ਇੱਕ ਡਿਫਰੈਂਟ ਹੀ ਹੋ ਗਿਆ ਕੰਮ ਜਿਹੜਾ ਭਾਜੀ ਦੇਣਾ ਹੀ ਡਿਫਰੈਂਟ ਡਿਫਰੈਂਟ ਹੀ ਕੰਮ ਕਰਕੇ ਦੇਣਾ ਸੀਗਾ ਤੇ ਬਹੁਤ ਸੋਹਣਾ ਵੀ ਲੱਗਿਆ ਤੇ ਬਾਕੀ ਕਮਲ ਭਾਜੀ ਕੀ ਕੋਸਟ ਇੱਦਾਂ ਆਪਣੀ ਇੱਥੇ ਪੂਰੀ ਟੋਟਲ ਕੋਸਟ ਕਿੰਨੀ ਆ ਗਈ ਤਿਆਰ ਕਰਕੇ ਟੋਟਲ ਯਾਰ ਵਿਦ ਟਾਇਰ ਪਾ ਕੇ ਹਾਂਜੀ ਟਾਇਰ ਪਾ ਕੇ ਵਿੱਚ ਵੀ 1-18 ਦੇ ਤੇ ਟਾਇਰ ਹੋ ਹੀ ਗਿਆ ਆਪਾਂ ਪਹਿਲਾਂ ਵੀ ਦੱਸਤਾ ਹਨਾ 1-18 ਦੇ ਬਾਈ ਜੀ ਟਾਇਰ ਹੋ ਗਏ ਬਾਕੀ ਹੋਰ ਪੇਂਟ ਜੋਬ ਹੋਰ ਸਾਰਾ ਕੁਝ ਕਰਕੇ ਇੱਥੇ ਆਈ ਜਾਣਾ ਬਾਈ 3.5-3 ਲੱਖ ਦਾ 3.5-3.5 ਲੱਖ ਠੀਕ ਹੈ ਬਾਈ ਵਿੱਚੇ ਟਾਇਰ ਪਾ ਕੇ 3.5-3 ਲੱਖ ਆ ਤੇ ਬਾਕੀ ਕੋਸਟ ਤੁਸੀਂ ਆਪ ਵੀ ਸੋਚ ਸਕਦੇ ਆ ਵੀ ਪਲੇਟਫਾਰਮ ਜਿਹੜਾ ਬਣਿਆ ਉਹ ਵੀ ਛੋਟੇ ਵਾਲਾ ਨਹੀਂ ਬਣਿਆ ਨਹੀਂ ਤਾਂ ਆਪਣੇ ਜ਼ਿਆਦਾਤਰ ਇੱਥੇ ਤੱਕ ਬਣਦਾ ਠੀਕ ਹੈ 7D ਮੈਟਿੰਗ ਹਾਂ 7D ਮੈਟਿੰਗ ਕੀਤੀ ਹੋਈ ਆ ਤੇ ਨਾਲ ਦੀ ਨਾਲ ਬਣਿਆ ਵੀ ਕਾਫੀ ਲੈਂਥ ਤੱਕ ਆ ਦੇਖ ਲਓ ਵੀ ਜਿੱਥੇ ਇੰਜਨ ਸ਼ੁਰੂ ਹੋ ਜਾਂਦਾ ਉੱਥੇ ਤੱਕ ਪਲੇਟਫਾਰਮ ਬਣਿਆ ਹੋਇਆ ਤੇ ਬਣਿਆ ਵੀ ਪੂਰਾ ਹੈਵੀ ਦੇ ਵਿੱਚ ਆਪਾਂ ਫਿਰ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਇੱਦਾਂ ਦਾ ਮਾੜਾ ਕੰਮ ਨਹੀਂ ਹੋਊਗਾ ਯਾਰ ਕੋਈ ਵੀ ਮਤਲਬ ਵੀ ਜੋ ਵੀ ਕੰਮ ਹੋਊਗਾ ਘੈਂਟ ਵਾਲਾ ਹੀ ਮਿਲੂਗਾ ਤੁਹਾਨੂੰ ਤੇ ਬਾਕੀ ਮਲੇਦਾ ਭਾਜੀ ਅਲਟਰਨੇਟਰ ਲਾਇਆ ਨੂੰ ਇਹ ਆਪਾਂ ਕਿੰਨੇ ਐਂਪੀਅਰ ਵਾਲਾ ਯੂਜ਼ ਕੀਤਾ 120 ਦਾ ਹੈ ਭਾਜੀ ਇਹ ਬ੍ਰੈਂਡ ਨਿਊ ਹੀ ਆ ਠੀਕ ਹੈ ਹਾਂ ਇਹ ਮਲੇ ਕੰਪਨੀ ਦਾ ਆ ਇਹ ਇੰਡੋਨੇਸ਼ੀਆ ਦਾ ਬਣਿਆ ਹੈ ਓਕੇ ਤੇ ਇਹ ਪਜੈਰੋ ਦੇ ਵਿੱਚ ਠੀਕ ਹੈ ਮਿਸਤੋਬੀਸ਼ੀ ਦੀ ਗੱਡੀ ਦੇ ਵਿੱਚ ਜਾਂ V6 ਇੰਜਨ ਦੇ ਨਾਲ ਆਉਂਦਾ ਠੀਕ ਹੈ ਤੇ 120 ਐਂਪੀਅਰ ਦਾ ਇਹ ਯੂਜ਼ ਕੀਤਾ 120 ਐਂਪੀਅਰ ਦਾ ਸੋ ਮਤਲਬ ਕਾਫੀ ਜ਼ਿਆਦਾ ਆਇਆ ਕਿਉਂਕਿ ਵੈਸੇ ਲਾਈਟਿੰਗ ਵੀ ਸੀਗੀ ਕਾਫੀ ਤੇ ਇਹਦਾ ਕਰਕੇ ਚੇਂਜ ਕਰਨਾ ਵੀ ਬਣਦਾ ਸੀਗਾ ਕਿਉਂਕਿ ਹੈ ਨਾ ਲਾਈਟਿੰਗ ਵੀ ਆਪਾਂ ਨਵਾਂ ਹੀ ਲਾਤਾ ਭਾਜੀ ਨਵਾਂ ਹੀ ਲਾ ਦਿੱਤਾ ਹੈ ਨਾ ਤੇ ਬਾਕੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਕੰਮ ਜਿਹੜਾ ਘੈਂਟ ਲੱਗਾ ਹੋਊਗਾ ਤੇ ਅੱਗੇ ਵੀ ਇਦਾਂ ਦੀਆਂ ਵੀਡੀਓ ਆਉਂਦੀਆਂ ਹੀ ਰਹਿਣਗੀਆਂ ਤਾਂ ਡੇਲੀ ਘੈਂਟ ਤੇ ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਘੈਂਟ ਲੱਗੀ ਹੋਊਗੀ ਤੇ ਘੈਂਟ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਕਮੈਂਟ ਕਰਕੇ ਦੱਸਣਾ ਮੇਰੇ ਵੀਰਾਂ ਨੇ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ NCS ਦਾ ਮਿਊਜ਼ਿਕ ਇੰਜੋਏ ਕਰੋ ਤੇ ਪੰਜਾਬੀ ਵਰਜ਼ਨ ਲਈ ਮੇਰੇ ਇੰਸਟਾਗ੍ਰਾਮ ਅਕਾਊਂਟ ਤੇ ਜਾ ਕੇ ਵੀਡੀਓ ਦੇਖ ਸਕਦੇ ਆ ਤੇ ਭਰਾ ਇੱਕ ਵਾਰੀ ਲਾਸਟ ਤੇ ਦੱਸ ਦਿਓ ਵੀ ਕੰਮ ਹੁਣ ਟੌਪ ਲੱਗਾ ਨਾ ਪੂਰਾ ਬਾਈ ਸਵਾਦ ਆ ਗਿਆ ਜੀ ਠੀਕ ਹੈ ਜੀ 436 ਉਹ ਆਪਣੇ ਕੋਲ ਉਹ ਵੀ ਬਾਈ ਕੋਲੇ ਛੱਡ ਕੇ ਜਾਣਾ ਠੀਕ ਹੈ ਨਜ਼ਾਰਾ ਠੀਕ ਹੈ ਬਾਈ ਠੀਕ ਬਾਕੀ ਆਪਣੇ ਆਪਣਾ ਮਤਲਬ ਮਾਈਂਡ ਹੁੰਦਾ ਆ ਵੀ ਹਨਾ ਵੀ ਕਿਹੋ ਜਿਹਾ ਠੀਕ ਹੈ ਤੇ ਬਾਕੀ ਰੇਟ ਵੀ ਸਹੀ ਲੱਗਾ ਭਾਜੀ ਕੰਮ ਦੇ ਹਿਸਾਬ ਨਾਲ ਹਨਾ ਕਿਉਂਕਿ ਕੁਆਲਿਟੀ ਆ ਭਾਜੀ ਇਹ ਸੀਗਾ ਜਿਵੇਂ ਜੈਨੂਅਨ ਟਰੈਕਟਰ ਸੀ ਨਾ ਓਰੀਜਨਲ ਬਾਈ ਨੇ ਇਹ ਨਹੀਂ ਹੈਗਾ ਵੀ ਕੋਈ ਚੀਜ਼ ਉਹੀ ਚੱਕ ਕੇ ਚੇਂਜ ਕਰਤੀ ਜਿਹੜੀ ਕੋਈ ਮਤਲਬ ਦੀ ਸੀਗੀ ਵੀ ਚੇਂਜ ਹੋਣ ਵਾਲੀ ਉਹ ਕਰੀ ਆ ਅਦਰਵਾਈਜ਼ ਐਜ਼ ਇਟ ਇਜ਼ ਜਿਹੜੇ ਕੰਮ ਦਿੰਦੀ ਸੀ ਉਵੇਂ ਹੀ ਕਰਦਾ ਉਵੇਂ ਹੀ ਕਰਦਾ ਹਾਂਜੀ ਤੇ ਬਾਕੀ ਮਰਗਾੜ ਵਗੈਰਾ ਤੁਹਾਡੇ ਸਾਹਮਣੇ ਆ ਯਾਰ ਤੇ ਸਪਿਨਰ ਵੀ ਇੱਕ ਵਾਰੀ ਦੇਖ ਲਓ ਠੀਕ ਆ ਸਿੰਗਲ ਵਾਲਾ ਯੂਜ਼ ਕੀਤਾ ਸੋਹਣਾ ਲੱਗਦਾ ਬਿਲਕੁਲ ਐਨ ਟੌਪ ਦਾ ਤੇ ਬਾਕੀ ਕਸਟਮਰ ਦੀ ਚੋਇਸ ਹੁੰਦੀ ਟ੍ਰਿਪਲ ਵਾਲਾ ਵੀ ਪਾ ਸਕਦੇ ਹਾਂ ਦੋਵਾਂ ਵਾਲਾ ਵੀ ਪਾ ਸਕਦੇ ਹਾਂ ਇੱਕ ਵਾਲਾ ਵੀ ਪਾ ਸਕਦੇ ਹਾਂ ਹਨਾ ਆਪਣੀ ਆਪਣੀ ਉਹ ਚੋਇਸ ਹੁੰਦੀ ਜਿੱਦਾਂ ਦੀ ਚੀਜ਼ ਪਾਉਣਾ ਚਾਹੁੰਦੇ ਆ ਤੇ ਬਾਕੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ NCS ਦਾ ਮਿਊਜ਼ਿਕ ਇੰਜੋਏ ਕਰੋ ਤੇ ਪੰਜਾਬੀ ਵਰਜ਼ਨ ਲਈ ਇੰਸਟਾਗ੍ਰਾਮ ਅਕਾਊਂਟ ਤੇ ਜਾ ਕੇ ਵੀਡੀਓ ਦੇਖ ਸਕਦੇ ਆ ਥੈਂਕ ਯੂ ਜੀ